हाँ जी सत श्री अकाल जी साਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਵਿਸ਼ਵਕਰਮਾ ਮੋਟਰ ਗਰਾਜ ਤੇ। ਅੱਜ ਸਾਡੇ ਕੋਲ ਆਈ ਹੈ ਜੀ ਹੁੰਡਾਈ ਦੀ ਵਰਨਾ ਫਲੂਟਿਕ 2012 ਮਾਡਲ। ਇਹਨੂੰ ਪ੍ਰੋਬਲਮ ਆ ਜੀ 3 ਨੰਬਰ ਇੰਜੈਕਟਰ ਦੀ, ਜਿਹੜੀ ਇਹ ਇੰਜੈਕਟਰ 'ਚ ਮਿਸਿੰਗ ਕਰਦੀ ਹੈ। ਤੇ ਅਸੀਂ ਇੰਜੈਕਟਰ ਬਾਹਰ ਲਾ ਕੇ ਵੀ ਦੇਖ ਲਿਆ ਵੀ ਜਿਹੜਾ ਇਹਦਾ ਐਰਰ ਆ 3 ਨੰਬਰ ਸਿਲੰਡਰ ਦਾ ਆਈ ਜਾਂਦਾ। हाँ जी ਜਦੋਂ ਅਸੀਂ ਇਹਨੂੰ ਸਟਾਰਟ ਕਰਦੇ ਹਾਂ ਤਾਂ ਜਿਹੜੀ ਇਹਦੀ ਮਿਸਿੰਗ ਆ 3 ਨੰਬਰ ਸਿਲੰਡਰ ਦੀ ਬਹੁਤ ਜ਼ਿਆਦਾ ਨੌਕਿੰਗ ਆ। ਕਰੀ ਸਟਾਰਟ। ਜਦੋਂ ਅਸੀਂ ਸਟਾਰਟ ਕੀਤਾ ਤੇ ਤੁਸੀਂ ਦੇਖ ਸਕਦੇ ਹੋ ਇੰਜਨ ਬਹੁਤ ਜ਼ਿਆਦਾ ਨੌਕਿੰਗ ਕਰ ਰਿਹਾ ਤੇ ਚੱਲ ਰਿਹਾ। ਜਦੋਂ ਆਪਾਂ ਸ਼ੂ ਲਾਉਣੇ ਆ 4 ਨੰਬਰ ਸਹੀ ਕੰਮ ਕਰਦਾ ਜੀ। ਤੇ ਆਹ ਜਿਹੜੇ ਸਿਲੰਡਰ ਨੂੰ ਫਰਕ ਨਹੀਂ ਪੈਂਦਾ ਕੋਈ ਵੀ। ਜਿਹੜੀ ਇਹਦੇ ਸਪਲਾਈ ਹੈ ਜੀ ਬਹੁਤ ਘੱਟ ਆ ਰਹੀ ਹੈ। ਤੇ ਜਿਹੜਾ ਇਹਦਾ ਫਾਲਟ ਆ ਉਹ ਈਸੀਐਮ 'ਚ ਆ। ਜਿਹੜਾ ਇਹਦਾ ਐਰਰ ਆਉਂਦਾ ਜੀ 3 ਨੰਬਰ ਸਿਲੰਡਰ ਦਾ ਐਰਰ ਆਉਂਦਾ। ਹਾਂਜੀ ਇਹ ਜਿਹੜਾ 3 ਨੰਬਰ ਸਿਲੰਡਰ ਹੈ ਇਹ ਕੰਮ ਨਹੀਂ ਕਰਦਾ। ਕੋਈ ਫਰਕ ਨਹੀਂ ਪੈਂਦਾ, ਮਾਸਾ ਵੀ ਫਰਕ ਨਹੀਂ ਪੈਂਦਾ ਗੱਡੀ ਨੂੰ। ਆਵਾਜ਼ ਤੁਸੀਂ ਇੰਜਨ ਦੀ ਸਾਊਂਡ ਸੁਣ ਸਕਦੇ ਹੋ। ਇੰਜਨ ਦੀ ਜਿਹੜੀ ਨੌਕਿੰਗ ਆ ਤੁਸੀਂ ਦੇਖ ਰਹੇ ਹੋ, ਜਿਹੜਾ ਇੰਜਨ ਮਾਊਂਟ ਆ ਕਿਵੇਂ ਕਰ ਰਿਹਾ। ਤੇ ਇਹਦੇ 'ਚ ਫਾਲਟ ਆ ਉਹ 3 ਨੰਬਰ ਸਿਲੰਡਰ 'ਚ। ਹਾਂਜੀ ਜਿਹੜਾ ਇਹਦਾ ਫਾਲਟ ਆ ਉਹ ਫਾਲਟ ਆ ਈਸੀਐਮ 'ਚ। ਤੇ ਅਸੀਂ ਜਿਹੜਾ ਈਸੀਐਮ ਤੇ ਜਿਹੜੀ ਵੋਲਟ ਆ ਇਹਦੇ 'ਚ ਘੱਟ ਆਉਂਦੀ ਹੈ ਜੀ। ਦੂਜਿਆਂ 'ਚ ਵੋਲਟੇਜ ਸਹੀ ਆਈ ਜਾਂਦੀ ਹੈ, ਇਹਦੇ 'ਚ ਘੱਟ ਆਉਂਦੀ ਹੈ 3 ਨੰਬਰ 'ਚ। ਤੇ ਅਸੀਂ ਖੋਲਾਂਗੇ ਈਸੀਐਮ ਤੇ ਤੁਹਾਨੂੰ ਦਿਖਾਉਣੇ ਆ ਵੀ ਕੀ ਨਿਕਲਦਾ ਫਾਲਟ। ਖੋਲੋ। ਹਾਂਜੀ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਇਹਦੇ ਇੰਜੈਕਟਰ ਦੇ ਵਿੱਚ ਪ੍ਰੋਬਲਮ ਸੀਗੀ, ਜਿਹੜੇ ਇੰਜੈਕਟਰ ਵਾਲਾ ਫਾਲਟ ਸੀਗਾ ਵੀ ਆਹ ਜਿਹੜਾ ਸਿਸਟਮ ਹੈ ਜੀ, ਆਹ 3 ਜਿਹੜੀਆਂ ਚਿੱਪਾਂ ਜਿਹੀਆਂ ਲੱਗੀਆਂ ਇਹ ਇੰਜੈਕਟਰਾਂ ਵਾਲੀਆਂ, ਇਹ ਤਿੰਨੇ ਚਿੱਪਾਂ ਇੰਜੈਕਟਰਾਂ ਵਾਲੀਆਂ। ਤੇ ਆਹ ਇੱਕ ਸਾਡੇ ਕੋਲੇ ਮਲਟੀਮੀਟਰ ਹੈ ਜੀ, ਤੁਸੀਂ ਵੇਖ ਸਕਦੇ ਹੋ। ਤੇ ਇਹਦੇ ਨਾਲ ਅਸੀਂ ਲਵਾਂਗੇ ਇਹਦੀ ਰੀਡਿੰਗ ਵੀ ਜਿਹੜੇ ਦੀ ਰੀਡਿੰਗ ਨਾ ਆਈ ਮਤਲਬ ਸਮਝ ਲਓ ਵੀ ਉਹ ਵਾਲਾ ਸਿਸਟਮ ਇਹਦਾ ਖਰਾਬ ਆ। ਆਹ ਹੁਣ ਅਸੀਂ ਚੈੱਕ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਮਲਟੀਮੀਟਰ ਦੀ ਵਿਖਾ ਰੀਡਿੰਗ, ਮਤਲਬ ਇਹ ਰੀਡਿੰਗ ਸਹੀ ਦੇਈ ਜਾਂਦਾ ਜੀ। ਹੁਣ ਇਹ ਆ ਚੈੱਕ ਕਰਦੇ ਹਾਂ, ਆ ਵੀ ਸਹੀ ਦੇਈ ਜਾਂਦਾ। ਹੁਣ ਆ ਚੈੱਕ ਕਰਦੇ ਹਾਂ, ਆ ਦੇਖੋ ਇਹ ਵੀ ਸਹੀ ਦੇਈ ਜਾਂਦਾ। ਹੁਣ ਜਦੋਂ ਆਪਾਂ ਆਹ ਚੈੱਕ ਕਰਦੇ ਹਾਂ ਤੁਸੀਂ ਦੇਖ ਸਕਦੇ ਹੋ ਵੀ ਇਹਦੀ ਰੀਡਿੰਗ ਕਿੱਥੇ ਜਾਈ ਜਾਂਦੀ ਹੈ। 500 ਟਿਕਦੀ ਨਹੀਂ, ਮਤਲਬ ਆਹ ਪੁਰਜੇ ਦੇ ਵਿੱਚ ਆਪਣੇ 'ਚ ਫਾਲਟ ਹੈ। ਇਹਦੀ ਰੀਡਿੰਗ ਤੁਸੀਂ ਦੇਖ ਸਕਦੇ ਹੋ। ਜਿਹੜਾ ਆਹ ਪੁਰਜਾ ਹੈ, ਜਿਹੜਾ ਆਹ ਪੁਰਜਾ ਹੈ ਇਹਦੇ 'ਚ ਫਾਲਟ ਹੈ। ਜਿਹੜੀ ਇੰਜੈਕਟਰ ਦੀ ਪ੍ਰੋਬਲਮ ਹੈ ਵੀ ਜਿਹੜਾ ਮਿਸਿੰਗ ਕਰਦਾ ਉਹ ਆਹ ਚੀਜ਼ 'ਚ ਫਾਲਟ ਹੈ। ਇਹਦੀ ਵੀ 100 ਆ ਤੇ ਇਹਦੀ ਵੀ 100 ਆ ਜੀ। ਤੇ ਜਿਹੜੀ ਇਹਦੀ ਰੀਡਿੰਗ ਹੈ ਜੀ, ਆਹ ਪੁਰਜੇ ਦੀ ਰੀਡਿੰਗ ਹੈ, ਤੁਸੀਂ ਦੇਖ ਸਕਦੇ ਹੋ ਕਿੱਥੇ ਜਾਈ ਜਾਂਦੀ ਹੈ। ਮਤਲਬ ਆਹ ਰੀਡਿੰਗ ਆਪਣੀ ਸਹੀ ਨਹੀਂ ਆ ਰਹੀ। ਦੋ 200 ਤੇ ਕੁਛ ਦਿਖਾ ਰਿਹਾ ਉਧਰੋਂ। ਹੁਣ ਦੇਖੋ ਮਤਲਬ ਇਹਦੇ 'ਚ ਫਾਲਟ ਹੈ। ਆਹ ਵਾਲਾ ਸਿਸਟਮ ਹੈ, ਤੁਸੀਂ ਦੇਖ ਸਕਦੇ ਹੋ ਇੱਧਰ ਜਿਹੜਾ ਸਾਡਾ ਆਹ ਵਾਲਾ ਸਿਸਟਮ ਹੈ ਇਹਦੇ 'ਚ ਫਾਲਟ ਹੈ। ਇਹਦੇ ਕਰਕੇ ਜਿਹੜਾ ਇੰਜੈਕਟਰ ਆ ਉਹ ਵਰਕ ਨਹੀਂ ਕਰ ਰਿਹਾ। ਹੁਣ ਇਹਨੂੰ ਕਰਾਂਗੇ ਅਸੀਂ ਰਿਪਲੇਸ ਤੇ ਫਿਰ ਤੁਹਾਨੂੰ ਦਿਖਾਉਣੇ ਆ ਗੱਡੀ ਕੀ ਕਰਦੀ ਆ। ਆਹ ਵਾਲਾ ਕਰਾਂਗੇ ਰਿਪਲੇਸ, ਸੈਂਟਰ ਵਾਲਾ ਆਹ ਵਾਲਾ। ਇਹਦੇ ਨਾਲ ਜਿਹੜਾ ਇੰਜੈਕਟਰ ਦੀ ਹੈ ਪ੍ਰੋਬਲਮ ਹੱਲ ਹੋ ਜੂਗੀ।
ਸਾਡਾ ਸਿਸਟਮ ਜਿਹੜਾ ਅਸੀਂ ਲਾਤਾ ਜੀ, ਤੁਸੀਂ ਦੇਖ ਸਕਦੇ ਹੋ। ਆ ਮੋਟੇ ਕਾਵੀ ਦੀ ਸਹਾਇਤਾ ਨਾਲ ਹੀ ਲਾਤਾ ਜੀ, ਆ ਦੇਖ ਸਕਦੇ ਹੋ ਆਪਣੇ ਟਾਂਕੇ ਲੱਗੇ। ਕੋਈ ਕਮੀ ਨਹੀਂ ਗੀ। ਹੁਣ ਤੁਹਾਨੂੰ ਲਾ ਕੇ ਵਿਖਾਉਣੇ ਆ ਵੀ ਕੀ ਕਰਦੀ ਹੈ ਤੇ ਕਿਵੇਂ ਪ੍ਰੋਬਲਮ ਹੈ ਜਿਹੜੀ ਆਪਣੀ ਸੋਲਵ ਹੁੰਦੀ ਹੈ ਇੰਜੈਕਟਰ ਵਾਲੀ ਕਿ ਨਹੀਂ। ਕਰਾਉਣੇ ਆ ਚੈੱਕ। ਲਓ ਜੀ, ਆ ਜਿਹੜਾ ਰੀਡਿੰਗ ਵੱਧ ਦਿੰਦਾ ਸੀ ਇਹਦੀ ਰੀਡਿੰਗ ਵੀ ਸਹੀ ਹੋ ਗਈ ਤੇ ਹੁਣ ਜਿਹੜੀ ਚਾਰਾਂ ਦੀ ਰੀਡਿੰਗ ਹੈ ਤੁਹਾਨੂੰ ਦਿਖਾਉਣੇ ਆ, ਚਾਰਾਂ ਦੀ ਬਿਲਕੁਲ ਸਹੀ ਹੈ ਜੀ। ਹੁਣ ਜਿਹੜਾ ਆਪਣੇ ਇੰਜੈਕਟਰਾਂ ਦਾ ਸਿਸਟਮ ਆ ਉਹ ਬਿਲਕੁਲ ਹੋ ਜਾਊਗਾ ਓਕੇ। ਮਲਟੀਮੀਟਰ ਨਾਲ ਆਪਾਂ ਚੈੱਕ ਕਰ ਲਿਆ ਜੀ। ਆਹ ਜਿਹੜਾ ਪੁਰਜਾ ਸੀਗਾ ਆਪਾਂ ਆਹ ਵਾਲਾ ਪੁਰਜਾ ਵਿਚਾਲੜਾ ਚੇਂਜ ਕੀਤਾ, ਤੁਸੀਂ ਦੇਖ ਸਕਦੇ ਹੋ। ਇਹਦਾ ਕੰਟੈਕਟ ਆ ਦੋਵਾਂ ਦਾ ਇੱਕੋ ਹੀ ਹੁੰਦਾ ਜੀ, ਇਹ ਦੋਵੇਂ ਇੱਕੋ ਪੁਆਇੰਟ 'ਚ ਹੀ ਬੋਲਦੇ ਆ। ਤੇ ਉਵੇਂ ਹੀ ਇਹ ਵੀ, ਜੇ ਕੋਈ ਚੱਕਰ ਨਹੀਂ ਗਾ ਜੀ। ਲਓ ਜੀ, ਹੁਣ ਤੁਹਾਨੂੰ ਲਾ ਕੇ ਕਰਾਉਣੇ ਚੈੱਕ ਕਿ ਕੀ ਕਰਦੀ ਆ। ਇੰਜਨ ਦੀ ਜਿਹੜਾ ਮਿਸਿੰਗ ਦਾ ਹੱਲ ਹੈ ਉਹ ਆਪਣਾ ਹੱਲ ਹੁੰਦਾ ਜਾਂ ਨਹੀਂ, ਉਹ ਲਾ ਕੇ ਦਿਖਾਉਣੇ ਆ ਗੱਡੀ ਦੇ ਨਾਲ ਤੇ ਤੁਹਾਨੂੰ ਦੱਸਦੇ ਹਾਂ ਕੀ ਕਰਦੀ ਹੈ। ECM ਦੀ ਫਿਟਿੰਗ ਅਸੀਂ ਕਰਤੀ ਆ, ਹੁਣ ਮਾਰਾਂਗੇ ਸੈਲਫ ਤੇ ਦਿਖਾਵਾਂਗੇ ਤੁਹਾਨੂੰ ਕੀ ਕਰਦੀ ਹੈ ਜੀ। ਮਾਰ ਸੈਲਫ। ਲਓ ਜੀ, ਤੁਸੀਂ ਦੇਖ ਸਕਦੇ ਹੋ ਜਿਹੜੀ ਇੰਜਨ ਦੀ ਨੌਕਿੰਗ ਆ ਬਿਲਕੁਲ ਖਤਮ ਹੋ ਗਈ ਤੇ ਗੱਡੀ ਹੋ ਗਈ ਬਿਲਕੁਲ ਓਕੇ। ਆ ਜਿਹੜਾ 3 ਨੰਬਰ ਵਾਲਾ ਕੰਮ ਨਹੀਂ ਕਰਦਾ ਸੀਗਾ ਇਹ ਹੋ ਗਿਆ ਸਹੀ, ਆ ਦੇਖ ਸਕਦੇ ਹੋ। ਇਹ ਜਿਹੜੀ ਪ੍ਰੋਬਲਮ ਸੀਗੀ ਆਪਾਂ ਜੀ ਕਰਤੀ ਆ ਸੋਲਵ। ਵਰਨਾ ਫਲੂਇਡਿਕ ECM ਰਿਪੇਅਰ ਪੁਰਜਾ ਤੁਸੀਂ ਦੇਖ ਸਕਦੇ ਹੋ। ਕਰਤਾ ਜੀ ਮਸਲਾ ਹੱਲ। ਮਾਰ ਬਾਈ ਰੇਸ। ਦੋ ਜਣਾਂ ਦੇ ਬੰਦ ਕਰਕੇ ਫਿਰ ਮਾਰ। ਚੱਲ ਲਓ ਜੀ।